जस पंजाबी दे सूझवान दर्शकों का अज दे मुद्दा प्रोग्राम दे विच निघा स्वागत है। खबरां सुरखियां साडे आले दुआले वापर रही घटनावां पंथक मुद्दे इन्हां सारिआं दे उत्ते संखेप पर डूंगी जानकारी लई असी आप नाल विचार सांझे करदे हां और यह मुद्दा उन्हां चीज़ां नूं उन्हां मसलिआं नाल आप नूं जानकारी दिंदा है। साड़ी कोशिश है इस प्रोग्राम दे मंतव दे अनुसार असी आप नाल पहला कुछ कु सुरखियां दे उत्ते गल करिए और फिर अज दा जो मुद्दा अज दा जो विशा है वो सारे पंथ नूं दो चार कर रहा है। वो मुद्दा है सचखंड श्री हरिमंदर साहब दे विच साका नीला तारा दी यादगार बनाउण दा मुद्दा जो चुकिया जा रहा है और जिस दे बारे काफ़ी चर्चा का विषय और बल्कि इतों तक कि अल्टीमेटम और वो भी दिते जा रहे हैं कि फलानी तरीक तक ये काम कर दो नहीं तो असी आप करांगे। ये सारा कुछ जो कुछ हो रहा है पंथ दे विच इस तरह की कार्रवाई की वो यादगार का मसला है कि किहो जी यादगार बननी चाहिदी है यादगार हुंदी किस तरह है इन्हां सारिआं बारे असी आप नाल कुछ विस्थार सहित गलबात करांगे और कोशिश करांगे जे साडे नाल साडे मेहमान भी जुड़ सकण जिहड़े उत्थों दी जमीनी हकीकत दे नाल आप नूं जाणू करा सकण। पर पहले कुछ सुरखियां, सब तो पहली सुरखी जिहड़ी घटना जिसने सारे सिख जगत नूं खास करके हलूण दिता है वो है प्रोफेसर दविंदर पाल सिंह पुल्लर दी सजाए मौत दी अर्जी रहम दी अर्जी भारत दे राष्ट्रपति प्रतिभा देवी सिंह पाटिल वल्लों खारिज कर दिते जाण दे बाद उस दे उत्ते प्रतिकरम जिहड़ा बहुत छोटा पर बहुत ही गंभीर प्रतिकरम एमनेस्टी इंटरनेशनल ने वो प्रतिकरम दिता है और उन्होंने एमनेस्टी इंटरनेशनल ने इस दे उत्ते काफ़ी गंभीर चिंता का प्रगटावा किया है। हालांकि भारत सरकार जो फांसी की सज़ा रद्द किए जाण दीआं अंतरराष्ट्री कन्वेंशनज हैं जिहड़े एग्रीमेंट्स हैं उन्हां दे उत्ते सिग्नेटरी नहीं है। भारत ने उस मुआहदे दे उत्ते जिहड़े अंतरराष्ट्री आलमी मुआहदे हैं मौत की सज़ा खत्म करन बारे उन्हां दे उत्ते दस्तखत नहीं किए पर फिर भी भारत दे विच आम नहीं सी फांसी की सज़ा देनी और ये हुण जो इतनी देरी दे बाद ये हो रहा है इसने कईयां नूं चिंतातर कर दिता है और इस दे बारे ये जिहड़ी एमनेस्टी इंटरनेशनल की ताज़ा जो तफशीश है जो चिंता है वो उन्होंने ये प्रगटावा किया। दूसरी जिहड़ी खबर है जिवें असी पिछे भी आप नाल गलबात कीती सी कि कुछ लॉ मेकिंग इंडस्ट्री होर सारी इंडस्ट्री भावें घाटे चल रही होए भावें वो सुस्त स्पीड चल रही होए पर एक इंडस्ट्री है जिहड़ी हमेशा वाधे ते है वो है लॉ मेकिंग इंडस्ट्री। पंजाब सरकार ने एक पंचायती राज एक्ट बनाया सी और उस पंचायती राज एक्ट दे विच उन्होंने एक विधान एक प्रोविजन रख दित्ती एक मद रखी सी कि किसे नूं नो कॉन्फिडेंस मोशन अविश्वास का मता पेश करन दा हक नहीं होएगा। पर पंजाब सरकार जेकर चाहे सूबा सरकार चाहे किसे सरपंच किसे भी पंच नूं सरपंच नूं वो हटा सकती है। पंजाब अते हरियाणा हाई कोर्ट ने ये मद गैर कानूनी अल्ट्रा वायरस डिकलेयर करके ऐलान के इस नूं रद्द कर दिता कि इस संविधान दे विपरीत है। पंजाब सरकार ने 12 मई नूं यह फैसला होया। पंजाब सरकार ने इस दे विरोध विच सुप्रीम कोर्ट विच अपील दाखिल कीती जिथे वकेशन बेंच अजकल चल रहा है। जस्टिस मानयोग जस्टिस जी एस सिंघवी अते मानयोग जस्टिस चंद्रमौली कुमार प्रसाद दी उस पीठ ने इस दे उत्ते बहुत ही ज़्यादा सख्त रिमार्क्स देंदिया
इस नूं बल्कि पागलपन की हद तक इस मद नूं करार दिता और कहा कि बहुत ही खतरनाक है और एक डिक्टेटोरियल है जिहड़ी कि धक्केशाही वाली है और कॉन्स्टिट्यूशन दे विपरीत है, भारतीय संविधान दे विपरीत है। उन्होंने ये भी कहा कि कल नूं जेकर पार्लीमेंट दे विच इस तरीके का बहुमत आ जाए तो कि पार्लीमेंट पास कर दे कि साडा जिहड़ा अगली टर्म है वह 15 साल या 20 साल की होएगी तो फिर की वह जायज़ होएगा। उन्होंने कहा कि पंचायतों नूं ये अधिकार रहना चाहिए, ये साडा बुनियादी हक है और ये उन्होंने मद जो है उसनों बिल्कुल रद्द कर दी। एक सुरखी होर, तंबाकू नोशी सेहत लई खतरनाक है, इस विच कोई राय नहीं, पर शायद दुनिया दे विच भूटान पहला देश है जिसने तंबाकू सिगरेट वगैरह रखण दे उत्ते इतने सख्त कानून पास किए हैं कि जे किसी को गैर कानूनी बगैर परमिट दे अगर उसके को सिगरेट मिलता है तो उसनों 3 साल की कैद दिती जाएगी। एक बुद्धिस्ट बोधी साधु दे कोल $2.5 की कीमत का सिगरेट का पैकेट मिलिया पारो जिले दे विच, उसनों 3 साल की कोर्ट ने अदालत ने कैद की सज़ा दिती और हुण फिर दोबारा 3 बंदियां नूं सिगरेट उन्हां दे कोल सन जिदा वो लाइसेंस या परमिट नहीं दिखा सके, उन्हां तिन्हां नूं 3 साल की कैद उत्थों दी अदालत ने दिती है, जिहड़ी कि बहुत ही एक देखिया जाए शायद दुनिया का एक पहला मुल्क है जिहड़ा इस तरह के कानून और इस सख्ती दे नाल लागू कर रहा है। सो ये सन कुछ सुरखियां, खबरां सुरखियां होर भी हैं, असी आप नाल गल करांगे पर एक ब्रेक के बाद। दस पंजाबी दे सूझवान दर्शकों का अज दे इस मुद्दा प्रोग्राम दे विच बहुत बहुत निघा स्वागत है। असी गल कर रहे सी जो हरिमंदर साहब दे विच साका नीला तारा दी जो घटना वापरी, जो दुखांत जो कल्लूकारा वापरिया उसकी यादगार बननी चाहिए है। किस तरह की यादगार बननी चाहिए है उदे लई कुछ जथेबंदियां ने मिल के एक अल्टीमेटम दिता है कि 6 तारीख नूं जिहड़ा एक कल्लूकारा दिवस है उस दिन इसका नींह पत्थर रख दिता जाए, नहीं तो असी आप उसका नींह पत्थर रखांगे। ये एक बहुत ही गंभीर विशा है, इस दे 2 पक्ष हैं। पहला तो इसका प्रबंधकी पक्ष है कि की इस तरीके दे नाल खुद आप जाके कोई कार्रवाई इस तरह की करनी चाहिए है, पहला इसका पक्ष गंभीर पक्ष ये है। तो दूसरा इसका जो पक्ष है कि ब्लू स्टार साका नीला तारा की याद विच उसका कोई मेमोरियल उसारिया जाना चाहिए, तो किहो जिहा होना चाहिए की होना चाहिए। जेकर असी अपने इस इतिहास नूं अगर इस अपने पिछोकड़ दे उत्ते अगर चात मारीए तो बहुत ही साड़ी हालत तरसयोग है। ये कहण विच कोई इतराज़ नहीं कि साड़ी मानसिकता साड़ी सोच इस पक्षों अपने विरसे प्रति अपनी विरासत प्रति अपने इतिहास प्रति जेकर इजाज़त दिओ ये कहण विच कोई इतराज़ नहीं एक बीमार मानसिकता और बीमार सोच है। जिहड़ी साका नीला तारा होया हरिमंदर साहब दे विच उस दियां उस सारियां निशानियां मौजूद सन, सारा कुछ मौजूद सी। असी अपने हत्थी हथौड़ियां नाल कईयां नाल उस सारा कुछ बर्बाद कर दिता। दिल्ली तो
ਸਰਦਾਰ ਹਰਚਰਨ ਸਿੰਘ ਕੋਲੇ ਵਾਲੇ ਔਰ ਜਥੇਦਾਰ ਇੰਦਰਪਾਲ ਸਿੰਘ ਉਹਨਾਂ ਨੂੰ ਭੇਜਿਆ ਗਿਆ। ਸੁੰਦਰੀਕਰਨ ਦੇ ਨਾਂ ਦੇ ਉੱਤੇ ਵਾਈਟ ਵਾਸ਼ ਕੀਤਾ ਗਿਆ, ਮਾਰਬਲ ਨਵਾਂ ਲਾਇਆ ਗਿਆ, ਸੁੰਦਰੀਕਰਨ ਕਰ ਦਿੱਤਾ ਗਿਆ, ਉਹ ਸਾਰਾ ਬਹੁਤ ਸੋਹਣਾ ਬਣਾ ਦਿੱਤਾ ਗਿਆ। ਜਿਹੜੀ ਯਾਦਗਾਰ ਸੀ ਉਸ ਨੂੰ ਪੂਰੇ ਦਾ ਪੂਰਾ ਮਿਟਾ ਦਿੱਤਾ ਗਿਆ। ਹੁਣ ਅਸੀਂ ਦੁਬਾਰਾ ਗੱਲ ਕਰ ਰਹੇ ਹਾਂ ਉਸ ਦੀ ਯਾਦਗਾਰ ਬਣਾਉਣ ਦੀ, ਕਿ ਉਸ ਦੇ ਬਾਰੇ ਉਹ ਯਾਦਗਾਰ ਕੈਸੀ ਹੈ, ਕੀ ਯਾਦਗਾਰ ਬਣਾਈ ਗਈ ਹੈ। ਔਰ ਇਸ ਦੇ ਇਲਾਵਾ ਅਸੀਂ ਆਪ ਨੂੰ ਦੱਸਾਂਗੇ ਕਿ ਜਿਹੜੀਆਂ ਦੋ ਮੈਮੋਰੀਅਲ ਹਰਿਮੰਦਰ ਸਾਹਿਬ ਦੇ ਵਿੱਚ ਉਸਾਰੇ ਗਏ ਹਨ, ਜੋ ਹੋਰ ਗੁਰੂ ਅਰਜਨ ਦੇਵ ਜੀ ਦੇ ਨਾਲ ਜਿਹੜੇ ਮੈਮੋਰੀਅਲ ਹਨ, ਉਹ ਸਾਡੀ ਉਸ ਸੋਚ ਦਾ ਕਿਵੇਂ ਪ੍ਰਗਟਾਵਾ ਕਰਦੇ ਹਨ, ਉਹ ਅਸੀਂ ਆਪ ਨਾਲ ਜ਼ਰੂਰ ਵਿਚਾਰ ਸਾਂਝੇ ਕਰਾਂਗੇ। ਪਰ ਸਾਨੂੰ ਪ੍ਰਸੰਨਤਾ ਹੈ ਕਿ ਜ਼ਮੀਨੀ ਹਕੀਕਤ ਦੇ ਨਾਲ ਸਾਨੂੰ ਜਾਣੂ ਕਰਾਉਣ ਲਈ ਸਾਡੇ ਨਾਲ ਪੰਜਾਬੀ ਟ੍ਰਿਬਿਊਨ ਅੰਮ੍ਰਿਤਸਰ ਦੇ ਸੀਨੀਅਰ ਜਰਨਲਿਸਟ ਸਰ ਜਗਤਾਰ ਸਿੰਘ ਜੀ ਲਾਂਬਾ ਸਾਡੇ ਨਾਲ ਲਾਈਨ 'ਤੇ ਜੁੜ ਚੁੱਕੇ ਹਨ। ਲਾਂਬਾ ਸਾਹਿਬ, ਜਸ ਪੰਜਾਬੀ ਦੇ ਦਰਸ਼ਕਾਂ ਦੇ ਨਾਲ ਸ਼ਾਮਿਲ ਹੋਣ ਲਈ ਆਪ ਦਾ ਬਹੁਤ ਬਹੁਤ ਧੰਨਵਾਦ ਔਰ ਆਪ ਦਾ ਨਿੱਘਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜਗਤਾਰ ਸਿੰਘ ਜੀ, ਆਪ ਦੱਸੋਗੇ ਕਿ ਇਹ ਮਸਲਾ ਹੈ ਕਿ ਇਹ ਹਰ ਵਾਰੀ ਜਿਵੇਂ ਇੱਕ ਜਿਵੇਂ ਸਾਲਾਨਾ ਇੱਕ ਰਸਮ ਹੈ ਕਿ ਜਦੋਂ ਵੀ ਉਹ ਇੱਕ ਸ਼ਹੀਦਾਂ ਨੂੰ ਯਾਦ ਕਰਨ ਦੀ, ਉਸ ਦਿਨ ਨੂੰ ਯਾਦ ਕਰਨ ਦੀ, ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਦੀ, ਔਰ ਇਸ ਤਰੀਕੇ ਦੇ ਨਾਲ ਧੱਕੇ ਦੇ ਨਾਲ ਉੱਥੇ ਉਹਦੇ ਵਿੱਚ ਕੀ ਇਹ ਵਿਘਨ ਪਾਉਣ ਦੇ ਬਰਾਬਰ ਨਹੀਂ ਕਿ ਇਸ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਜਾਏ? ਕੁਦਰਤੀ ਹੈ ਕਿ ਜਿਹੜੇ ਪ੍ਰਬੰਧਕ ਹਨ, ਕੋਈ ਵੀ ਭਾਵੇਂ ਇੱਕ ਸਧਾਰਨ ਗੁਰਦੁਆਰਾ ਹੋਏ, ਉਸਦੇ ਪ੍ਰਬੰਧ ਵਿੱਚ ਵੀ ਜੇ ਕੋਈ ਕਵੇ ਆਪਣੀ ਰਾਏ ਤਾਂ ਦੇ ਸਕਦਾ, ਸੁਜੈਸ਼ਨ ਦੇ ਸਕਦਾ, ਪਰ ਜੇ ਕਵੇ ਕਿ ਮੈਂ ਸਟੇਜ ਦੇ ਉੱਤੇ ਇਸ ਤਰ੍ਹਾਂ ਕਰਾਂਗਾ, ਕੀ ਉਸਦੇ 'ਚ ਵਿਘਨ ਨਹੀਂ ਪਏਗਾ? ਇਹ ਇੱਕ ਬਹੁਤ ਹੀ ਜਿਹੜਾ ਗੰਭੀਰ ਪਵਿੱਤਰ ਦਿਨ ਹੈ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦਾ, ਉਸ 'ਤੇ ਆਪਣੇ ਹੰਝੂ ਸ਼ਰਧਾਂਜਲੀ ਦੇਣ ਦਾ, ਇਹ ਜਿਹੜਾ ਐਲਾਨ ਕੀਤਾ ਗਿਆ, ਇਹਦੇ ਬਾਰੇ ਕੀ ਪ੍ਰਤੀਕਰਮ ਹੈ ਔਰ ਕੀ ਹਕੀਕਤ ਕੀ ਹੈ? ਜੀ ਭਾਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਇਹ ਦਿਹਾੜਾ ਜਦੋਂ ਵੀ ਮਨਾਇਆ ਜਾਂਦਾ ਜੀ, ਹਰ ਵਾਰੀ ਕੁਛ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦੀ ਮੰਗ ਹੁੰਦੀ ਹੈ ਵੀ ਸ਼ਹੀਦ ਦੀ ਯਾਦਗਾਰ ਨੂੰ ਬਣਾਇਆ ਜਾਵੇ। ਜੀ, ਸ੍ਰੀ ਅਕਾਲ ਤਖਤ ਸਾਹਿਬ ਦੇ ਹੇਠਾਂ ਜ਼ਮੀਨ ਦੋਜ ਬਣੇ ਜਿਹੜੀ ਹੈ ਖੇਤਰ ਹੈ ਉਸਨੂੰ ਸ਼ਹੀਦ ਗੈਲਰੀ ਵਜੋਂ ਐਲਾਨਿਆ ਜਾਵੇ। ਜੀ, ਇਹ ਮੰਗ ਪਿਛਲੇ 7-8 ਸਾਲਾਂ ਤੋਂ ਲਗਾਤਾਰ ਉੱਠ ਰਹੀ ਹੈ ਜੀ, ਤੇ ਜਦੋਂ ਵੀ ਇਹ ਸ਼ਹੀਦੀ ਦਿਹਾੜਾ 6 ਜੂਨ ਆਉਣ ਵਾਲਾ ਹੁੰਦਾ ਜੀ, ਤਾਂ 15 ਦਿਨ 20 ਦਿਨ ਜਾਂ ਮਹੀਨਾ ਪਹਿਲਾਂ ਇਹ ਮੰਗ ਉੱਠਣੀ ਸ਼ੁਰੂ ਹੋ ਜਾਂਦੀ ਹੈ ਜੀ। ਪਰ ਪਿਛਲੇ ਕੁਝ ਸਾਲਾਂ 2 ਸਾਲਾਂ ਤੋਂ ਇਹ ਮੰਗ ਲਗਾਤਾਰ ਹੀ ਉੱਠ ਰਹੀ ਹੈ ਜੀ। ਪਿਛਲੇ ਸਾਲ ਦਲ ਖਾਲਸਾ ਵੱਲੋਂ ਇਸ 5 ਦਿਨਾਂ ਲਈ ਭੁੱਖ ਹੜਤਾਲ ਵੀ ਕੀਤੀ ਗਈ ਸੀ। ਹੁਣ ਫਿਰ ਉਹਨਾਂ ਨੇ ਕੁਝ ਮਹੀਨੇ ਪਹਿਲਾਂ ਇਸ ਮਾਮਲੇ ਨੂੰ ਲੈ ਕੇ ਫਿਰ ਮੰਗ ਸ਼ੁਰੂ ਕਰ ਦਿੱਤੀ ਸੀ ਜੀ। ਕੱਲ ਜਲੰਧਰ 'ਚ ਇੱਕ ਮੀਟਿੰਗ ਵੀ ਹੋਈ ਹੈ ਜਿਸ 'ਚ ਸਿੱਖ ਜਥੇਬੰਦੀਆਂ ਸ਼ਾਮਿਲ ਹੋਈਆਂ ਜੀ, ਜਿਨ੍ਹਾਂ 'ਚ ਦਲ ਖਾਲਸਾ ਪੁਲਿਸ ਪ੍ਰਧਾਨੀ, ਪੰਥਕ ਸੇਵਾ ਦਲ ਤੇ ਹੋਰ ਜਥੇਬੰਦੀਆਂ ਸ਼ਾਮਿਲ ਸਨ। ਉਹਨਾਂ ਨੇ ਫਿਰ ਇਹ ਮੰਗ ਦੁਹਰਾਈ ਹੈ। ਉਹਨਾਂ ਦੇ ਮੁਤਾਬਕ ਜੇ 6 ਜੂਨ ਨੂੰ ਸ਼ਹੀਦੀ ਦਿਹਾੜੇ ਵਾਲੇ ਦਿਨ ਸਮਾਰਕ ਮਨਾਉਣ ਦਾ ਐਲਾਨ ਨਹੀਂ ਕੀਤਾ ਜਾਂਦਾ ਤਾਂ ਉਹ ਖੁਦ ਇਹਦਾ ਬਣਾਉਣ ਦਾ ਐਲਾਨ ਕਰਨਗੇ ਜੀ। ਦੂਸਰਾ, ਉਹਨਾਂ ਨੇ ਕਿਹਾ ਵੀ ਜੇ ਉਸ ਦਿਨ ਸ਼ਹੀਦ ਗੈਲਰੀ ਨੂੰ ਨਹੀਂ ਖੋਲਿਆ ਜਾਂਦਾ ਤਾਂ ਉਹ ਸੰਗਤਾਂ ਦੇ ਸਹਿਯੋਗ ਨਾਲ ਖੋਲਣਗੇ। 6 ਜੂਨ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਉਸ ਦਿਨ June 1984 ਦਿਨ ਸਾਕਾ ਨੀਲਾ ਤਾਰਾ ਸੁਖਮੇ ਜੋ ਵੀ ਸ਼ਰਧਾਲੂ ਜਾਂ ਦੂਸਰੇ ਜੋ ਵੀ ਵਿਅਕਤੀ ਸਨ ਜਿਨ੍ਹਾਂ ਦਾ ਉਸ ਦਿਨ ਸ਼ਹੀਦ ਹੋਏ ਜਾਂ ਮਾਰੇ ਗਏ ਉਹਨਾਂ ਦੀ ਯਾਦ ਭੋਗ ਪਾਇਆ ਜਾਣਾ। ਭੋਗ ਪਾਉਣ ਤੋਂ ਬਾਅਦ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਏਗੀ ਜਥੇਦਾਰ ਵੱਲੋਂ। ਇਹ ਸਮਾਗਮ ਪਿਛਲੇ ਕੁਝ ਸਾਲਾਂ ਤੋਂ ਇੰਝ ਹੀ ਚੱਲਦਾ ਆ ਰਿਹਾ ਜੀ, ਤੇ ਉਹਨੂੰ ਸ਼ਾਂਤੀਪੂਰਵਕ ਉਹਨਾਂ ਨੂੰ ਕੀਤਾ ਜਾਂਦਾ ਹੈ, ਸੰਗਲੀ ਦਿੱਤੀ ਜਾਂਦੀ ਹੈ, ਕੁਛ ਪਰਾਂ ਨੂੰ ਸਰੋਪੇ ਦਿੱਤੇ ਜਾਂਦੇ ਨੇ, ਇਸ ਤਰ੍ਹਾਂ ਉਹ ਇਹ ਦਿਹਾੜਾ ਮਨਾਇਆ ਜਾਂਦਾ ਜੀ। ਪਰ ਇਸ ਵਾਰ ਜਿਸ ਤਰ੍ਹਾਂ ਦੇ ਸਿਰਖ ਅੱਛੇ ਪ੍ਰਗਟਾਏ ਜਾ ਰਹੇ ਹਨ, ਜਿਵੇਂ ਕੱਲ ਕੁਝ ਜਥੇਬੰਦੀਆਂ ਨੇ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਐਲਾਨ ਕੀਤਾ ਵੀ ਅਸੀਂ ਸ਼ਹੀਦ ਗੈਲਰੀ ਸੰਗਤਾਂ ਦੇ ਸਹਿਯੋਗ ਨਾਲ ਖੋਲਾਂਗੇ ਜੀ, ਦੂਸਰਾ ਅਸੀਂ ਆਪ ਇਸ ਸਮਾਰਕ ਬਣਾਉਣ ਦਾ ਐਲਾਨ ਕਰਾਂਗੇ ਜੀ। ਇਹ ਉਸ ਸਮਾਗਮ ਦੌਰਾਨ ਕੁਛ ਏਦਾਂ ਦਾ ਹੁੰਦਾ ਜੀ ਤਾਂ ਨਾ ਸਿਰਫ ਵਿਘਨ ਪਏਗਾ ਕੁਛ ਹੋਰ ਵੀ ਇਸ ਤਰ੍ਹਾਂ ਦਾ ਹੋ ਸਕਦਾ ਜਿਹਦੇ ਨਾਲ
ਸਿੱਖਾਂ ਨੂੰ ਮੁੜ ਜਲਾਲਾ ਚੱਲ ਚੱਲ ਨਹੀਂ ਪਏ ਜੀ। ਜੇ ਇੱਕ ਦੂਜੇ ਦੇ ਕੋਈ ਸਾਥੀ ਪੈਂਦੇ ਆ ਕੁਛ ਹੁੰਦਾ ਹੈ ਤਾਂ ਧੱਕੇਸ਼ਾਹੀ ਹੁੰਦੀ ਹੈ। ਉਹ ਖੋਲਣ ਦਾ ਯਤਨ ਕਰਦੇ ਆ ਸ਼ਹੀਦ ਗੈਲਰੀ ਨੂੰ ਤੇ ਕਮੇਟੀ ਵਾਲੇ ਰੋਕਦੇ ਆ ਤਾਂ ਫਿਰ ਇੱਕ ਜਿਹੜੀ ਹੈ ਉਹ ਦੁਖਦਾਈ ਘਟਨਾ ਵਾਪਰ ਸਕਦੀ ਹੈ ਜੀ। ਜਗਤਾਰ ਸਿੰਘ ਜੀ, ਜਿਹੜਾ ਸ਼ਹੀਦ ਗੈਲਰੀ ਦਾ ਜਿਵੇਂ ਅਸੀਂ ਦੇਖ ਰਹੇ ਹਾਂ, ਸਾਡੇ ਕੋਲ ਕੁਛ ਤਸਵੀਰਾਂ ਸਿੱਖ ਮਿਊਜ਼ੀਅਮ ਦੀਆਂ ਉਸ ਗੈਲਰੀ ਦੀਆਂ ਹੈਗੀਆਂ, ਜਿਹੜੀ ਕਿ ਕਮਾਲ ਦੀ ਗੱਲ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀ ਤਸਵੀਰ ਸ੍ਰੀ ਦਰਬਾਰ ਸਾਹਿਬ ਦੇ ਪਰਿਸਰ ਵਿੱਚ ਹੀ, ਔਰ ਉਸ ਦੇ ਨਾਲ ਹੀ ਭਾਈ ਅਮਰੀਕ ਸਿੰਘ, ਜਨਰਲ ਸ਼ਾਹਬੇਗ ਸਿੰਘ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਉਟਾਈ ਹੋਈ ਇਮਾਰਤ, ਔਰ ਉਸ ਦੇ ਇਲਾਵਾ ਹੋਰ ਵੀ ਜਿਹੜੇ ਸ਼ਹੀਦ ਹੋਏ, ਕੇਹਰ ਸਿੰਘ, ਸਤਵੰਤ ਸਿੰਘ, ਬੇਅੰਤ ਸਿੰਘ, ਉਹਨਾਂ ਸਾਰਿਆਂ ਦੀ ਉਹ ਗੈਲਰੀ ਬਹੁਤ ਪ੍ਰੋਮੀਨੈਂਟਲੀ ਲਗਾਈ ਗਈ ਔਰ ਬਣੀ ਹੋਈ ਹੈ। ਬਲਕਿ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇਹ ਜਿਹੜੀਆਂ ਟਾਈਲਾਂ ਹਨ, ਉਹ ਜਿਹੜੀਆਂ ਸ਼ਹੀਦੀ ਟਾਈਲਾਂ ਜਿਨ੍ਹਾਂ ਦੇ ਉੱਤੇ ਖੂਨ ਰਚਿਆ ਹੋਇਆ, ਉਹ ਹਾਲੇ ਵੀ ਹੈ। ਜਿਹੜੀ ਜ਼ਿੰਦਾ ਯਾਦਗਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਢਾਈ ਗਈ ਸੀ, ਹਾਲਾਂ ਉਸ ਵੇਲੇ ਸਿੰਘ ਸਾਹਿਬਾਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਉਸ ਵੇਲੇ ਉਹਨਾਂ ਨੂੰ ਉਸੇ ਤਰ੍ਹਾਂ ਰੱਖਿਆ ਜਾਏਗਾ, ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਉਸੇ ਤਰ੍ਹਾਂ ਦੀ ਬਣੇਗੀ। ਪਰ ਕਿਤਨੀ ਹੈਰਾਨੀ ਔਰ ਅਫਸੋਸ ਦੀ ਗੱਲ ਹੈ ਕਿ ਜਦੋਂ ਨਵੀਂ ਅਕਾਲ ਤਖਤ ਸਾਹਿਬ ਦੀ ਇਮਾਰਤ ਬਣਾਈ ਗਈ, ਉਸ ਦੀ ਚੌੜਾਈ 30 ਫੁੱਟ ਵਧਾ ਦਿੱਤੀ ਗਈ। ਯਾਨੀ ਅਸੀਂ ਆਪਣੇ ਵਿਰਸੇ ਨੂੰ, ਯਾਦ ਨੂੰ ਅਸੀਂ ਖੁਦ ਬਰਬਾਦ ਕਰਨ ਦੇ ਉੱਤੇ ਅਸੀਂ ਤੁਲੇ ਹੋਏ ਹਾਂ ਕਿ ਅਸੀਂ ਉਸਨੂੰ ਸਾਰੇ ਵਿਰਸੇ ਨੂੰ ਬਰਬਾਦ ਕਰ ਦਿੱਤਾ। ਹਰਿਮੰਦਰ ਬਰਲਿਨ ਦੀ ਦੀਵਾਰ ਹੈ, ਉਸ ਦੇ ਟੁਕੜੇ ਲੋਕਾਂ ਨੇ ਲੈਮੀਨੇਟ ਕਰਾ ਕੇ ਸਾਂਭ ਲਏ। ਬਰਲਿਨ ਦੀ ਯਾਦਗਾਰ ਜਿਹੜੀ ਹੈ, ਜਿਹੜੇ ਜਿਊਜ਼ ਨੇ ਬਰਲਿਨ ਦੇ ਵਿੱਚ ਹਿਟਲਰ ਦੇ ਬੰਕਰ ਦੇ ਉੱਤੇ ਅਸੀਂ ਤਸਵੀਰ ਦੇਖ ਰਹੇ ਹਾਂ, ਉੱਥੇ ਬਰਲਿਨ ਦੇ ਵਿੱਚ ਜਿਹੜੀ ਸੀ, ਜਿੱਥੋਂ ਗੱਲ ਉੱਠੀ ਸੀ ਉੱਥੇ ਯਾਦਗਾਰ ਬਣਾਈ। ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਸਾਰੇ ਪਾਵਨ ਜਿਹੜੇ ਟੁਕੜੇ ਸੀ ਜਾਂ ਜੋ ਉਹਦੇ ਸੀ, ਬਰਬਾਦ ਹੋਏ ਜਾਂ ਟੁੱਟੇ ਹੋਏ, ਅਸੀਂ ਉਸਨੂੰ ਮਲਬਾ ਕਹਿ ਕੇ ਸੁੱਟ ਦਿੱਤਾ। ਕੀ ਉਹ ਸਾਡੇ ਲਈ ਬਹੁਤ ਕੀਮਤੀ ਨਹੀਂ? ਉਹਨਾਂ ਨੂੰ ਸਾਂਭਣ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਉਹ ਟੁਕੜੇ ਜਿਹਨਾਂ ਦੀ ਕੀਮਤ ਸੋਨੇ ਤੋਂ ਵੀ, ਇੱਟਾਂ ਤੋਂ ਵੱਧ ਕੀਮਤੀ ਹਨ, ਉਹ ਕਿੱਥੇ ਹੈ ਜਿਹਨੂੰ ਮਲਬਾ ਕਰਕੇ ਕਿਹੜੇ ਕੂੜੇ ਦੇ ਢੇਰ ਵਿੱਚ ਦੱਬ ਦਿੱਤਾ ਗਿਆ? ਅਤੇ ਜਿਹੜੀ ਗੱਲ ਜਿਵੇਂ ਬਰਲਿਨ ਦੀ ਗੱਲ ਕੀਤੀ, ਇਸ ਦੇ ਲਈ ਸਾਰਥਕ ਤੌਰ ਦੇ ਉੱਤੇ ਕਿਹੋ ਜਿਹਾ ਨਕਸ਼ਾ ਕੀ ਬਣਨਾ, ਅਸੀਂ ਉਸਦੇ 'ਤੇ ਗੱਲ ਕਰਨੀ ਹੈ ਕਿ ਪਹਿਲਾਂ ਜਾ ਕੇ ਅਸੀਂ ਉਸ ਸਮਾਗਮ ਦੇ ਵਿੱਚ ਅਸੀਂ ਇੱਥੇ ਨੀਂਹ ਪੱਥਰ ਰੱਖ ਦੇਣਾ? ਸੋ ਇਹ ਕਿਸ ਤਰ੍ਹਾਂ ਕੁਛ ਤੁਹਾਨੂੰ ਦੁਬਿਧਾ ਨਹੀਂ ਲੱਗਦੀ ਹੈਗੀ ਇਸ ਸਾਰੇ ਦੇ ਵਿੱਚ? ਇਹ ਅਜੇ ਤੱਕ ਤਾਂ ਜੀ ਸਾਰੀ ਦੁਬਿਧਾ ਹੀ ਹੈ ਜੀ, ਦੁਬਿਧਾ ਵਾਲੀ ਹੀ ਸਥਿਤੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਵੀ ਇੱਕ ਵਾਰ ਇਸ ਬਾਰੇ ਐਲਾਨ ਕਰ ਚੁੱਕੀ ਹੈ ਵੀ ਸ਼ਹੀਦੀ ਯਾਦਗਾਰ ਬਣਾਈ ਜਾਏਗੀ ਜੀ, ਤੇ ਇਹ ਯਾਦਗਾਰ ਜਿਹੜੀ ਹੈ ਸ੍ਰੀ ਹਰਿਮੰਦਰ ਸਾਹਿਬ ਸਮੂਹ ਦੇ ਵਿੱਚ ਹੀ ਹੋਵੇਗੀ ਜੀ। ਬੀਬੀ ਜਗੀਰ ਕੌਰ ਦੇ ਵੇਲੇ ਇਸ ਸੰਬੰਧ ਵਿੱਚ ਸ਼੍ਰੋਮਣੀ ਕਮੇਟੀ ਇੱਕ ਰੈਜ਼ੋਲੂਸ਼ਨ ਵੀ ਪਾਸ ਕਰ ਚੁੱਕੀ ਹੈ ਜੀ, ਸਰਵਸੰਮਤੀ ਨਾਲ ਇਹ ਰੈਜ਼ੋਲੂਸ਼ਨ ਪਾਸ ਹੋਇਆ ਸੀ ਜੀ ਜੀ, ਤੇ ਕੁਝ ਸਾਲ ਬਾਅਦ ਉਹਨਾਂ ਨੇ ਇਹਨੂੰ ਬਣਾਉਣ ਦਾ, ਇਹਦਾ ਨੀਂਹ ਪੱਥਰ ਰੱਖਣ ਦਾ ਐਲਾਨ ਵੀ ਕੀਤਾ, ਪਰ ਐਨ ਆਖਰੀ ਮੌਕੇ ਉਹਨਾਂ ਨੇ ਜੀ ਇਹ ਐਲਾਨ ਵਾਪਸ ਲੈ ਲਿਆ, ਜੋ ਅੱਜ ਵੀ ਪੂਰਾ ਨਹੀਂ ਹੋ ਸਕਿਆ। ਹਾਂਜੀ ਹਾਂਜੀ, ਸੋ ਗੱਲ ਤਾਂ ਜਿਵੇਂ ਮੈਂ ਗੱਲ ਕੀਤੀ ਹੈ ਕਿ ਜਿਹੜੀ ਯਾਦਗਾਰ ਹੈ, ਕੀ ਉਹ ਹਰਿਮੰਦਰ ਸਾਹਿਬ ਦੇ ਵਿੱਚ ਹੀ ਬਣਨੀ ਚਾਹੀਦੀ ਹੈ, ਜਾਂ ਜਿਵੇਂ ਜਿਊਜ਼ ਨੇ ਬਰਲਿਨ ਦੇ ਵਿੱਚ ਬਣਾਈ, ਕੀ ਉਸਦੇ ਸੋਮੇ ਦਿੱਲੀ ਦੇ ਵਿੱਚ ਯਾਦਗਾਰ ਬਣਨੀ ਚਾਹੀਦੀ ਹੈ, ਕਿਹੜੀ ਥਾਂ ਬਣਨੀ ਚਾਹੀਦੀ ਹੈ, ਕਿਹਦਾ ਸਰੂਪ? ਦੂਸਰੀ ਗੱਲ ਇੱਕ ਹੋਰ ਬੜੀ ਅਹਿਮ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗੇ ਹਾਂ, ਜਿਹਦੇ 'ਤੇ ਸਿੱਖ ਚਿੰਤਕ ਬਹੁਤ ਜ਼ਿਆਦਾ ਚਿੰਤਾਵਾਨ ਵੀ ਹਨ। ਜਿਵੇਂ ਅਸੀਂ ਇੱਕ ਤਸਵੀਰ ਦੇਖੀਏ, ਬੁੰਗਾ ਜੋ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ ਬੁੰਗਾ ਹੈ, ਇਹ ਇੱਕ ਯਾਦਗਾਰ ਬਣਾਈ ਗਈ। ਸਰਦਾਰ ਪਤਵੰਤ ਸਿੰਘ ਨੇ ਇਹ ਕਿਹਾ ਕਿ ਇਹ ਬੁੰਗਾ ਇੱਕ ਜਿੱਤ ਦੀ ਨਿਸ਼ਾਨੀ ਸੀ, ਪਰ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਹਰਿਮੰਦਰ ਸਾਹਿਬ ਤੋਂ ਉੱਚਾ, ਉਸ ਤੋਂ ਬੁਲੰਦ ਬੁੰਗਾ ਬਣਾ ਦੇਣਾ, ਕੀ ਹਰਿਮੰਦਰ ਸਾਹਿਬ ਨੂੰ ਬਾਉਣਾ ਨਹੀਂ ਕਰਦਾ? ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਸੀ, ਉਸਦੀ ਬੁਲੰਦੀ ਘਟਾਉਣ ਦੇ ਦੋ ਤਰੀਕੇ ਸੀ, ਜਾਂ ਤਾਂ ਉੱਤੋਂ ਕੱਟ ਦਿੱਤਾ ਜਾਏ ਜਾਂ ਉਸਦੀ ਚੌੜਾਈ ਵਧਾ ਦਿੱਤੀ ਜਾਏ। ਇੱਥੇ ਉਹਦੀ ਚੌੜਾਈ ਵਧਾ ਦਿੱਤੀ ਗਈ। ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਪਿੱਛੇ ਬਾਬਾ ਗੁਰਬਖਸ਼ ਸਿੰਘ, ਨਿਹੰਗ ਸਿੰਘ, ਉਹਨਾਂ ਦੀ ਯਾਦਗਾਰ ਬਣੀ ਸੀ। ਉਸ ਨੂੰ ਉੱਥੋਂ ਹਰਿਮੰਦਰ ਅਕਾਲ ਤਖਤ ਸਾਹਿਬ ਨੂੰ ਵੱਡਾ ਕਰਨ ਲਈ, ਉਹਨੂੰ ਇੱਕ ਵੱਡਾ ਗੁਰਦੁਆਰਾ ਬਣਾਉਣ ਲਈ ਉਸਦੇ ਉਹ ਬੁੰਗਾ ਉੱਥੋਂ ਤਬਦੀਲ ਕਰ ਦਿੱਤਾ ਗਿਆ। ਇਹਦਾ ਮਤਲਬ ਹੈ ਸਾਰਾ ਐਡਹੋਕਿਜ਼ਮ ਹੈ। ਇੱਕ ਹੋਰ ਤੁਹਾਨੂੰ ਇੱਕ ਸਾਡੀ ਜੋ ਸੋਚ ਹੈ, ਜਿਹੜਾ ਡੇਰਾ ਸਾਹਿਬ ਔਰ ਜਿਹੜਾ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਇੱਕ ਸਮਾਧ ਹੈ ਮਹਾਰਾਜਾ ਰਣਜੀਤ ਸਿੰਘ ਦੀ, 6 ਔਰ 7 ਨੰਬਰ ਤਸਵੀਰ ਦੇ ਵਿੱਚ ਅਸੀਂ ਦੇਖ ਰਹੇ ਹਾਂ
कि वह डेरा साहब गुरु अर्जन देव जी की यादगार वो एक कमरे की एक मंजिली इमारत है, पर जदों असी बनाने लगे हाँ महाराजा रणजीत सिंह की इस दे नाल ही जिहड़ी समाध है वह तुसीं देखो चार मंजिली बना दित्ती। उस समाध दे नाल वो डेरा साहब इदां लग रहा जिवें किसी एक वड्डी वड्डी कोठी दे विच एक छोटा जिहा हुंदा। इहदा मतलब हैगा कि साडी सोच जिहड़ी है आर्कीटेक्चर पक्षों कह लईए या किसी पक्षों भी, इहदा मतलब है किस तरह की साडी सोच है कि इस दे उत्ते एक एडहॉकिज़म नाल ही गल होनी चाहिए है या सानू गंभीरता नाल बह के सिख आर्कीटेक्चर के मुताबक उदा स्थान उदा नक्शा वो सारा कुछ करके करना चाहिए या इस तरीके नाल ही उस दिन धक्के जोरी नाल ही करके सानू असी उत्थे दुबदा और झगड़ा पैदा करिए। मेरी निजी राय तो यह है जी अजिहे सिख मसले जी सिख यादगारा नाल जुड़े हों या होर समस्यावां नाल जुड़े हों या सिख आर्कीटेक्चर नाल जुड़े हुए हों जी उन्हां संबंधी कोई भी फैसला जिहड़ा वो गंभीरता नाल रल मिल बैठ के विचारन तो बाद हर पक्ष नूं सोचन ते विचारन तो बाद ही कीता जाणा चाहीदा जी जी। क्योंकि जिस तरह का तुसीं दस्सिया जी भी कई थावां ते असीं जिहड़ियां इतिहासक इमारतां सी उन्हां दे नाल लगदियां इमारतां नूं उच्चा कर दित्ता ते इतिहासक इमारतां दा कद जिहड़ा उह नीवां जापदा है। मेरी अपनी निजी राय है कोई भी अजिहा मामला जे यादगार बनाउण दा किथे बनाउणी है किवें बनाउणी है किस तरह दी बनाउणी है बननी या नहीं बननी जो भी है जिस तरह दे भी मामले ने उन्हां नूं पहला रल मिल बैठ के विचारना चाहीदा ते उस तों बाद ही कोई अगली कारवाई करनी चाहीदी है। बिल्कुल बहुत अच्छी तुहाडी राय है। असीं इक छोटा जिहा ब्रेक लैंदे हां उहदे बाद फिर मुड़ आप नाल इस गल्लबात दे उत्ते जारी करांगे। इक छोटा जिहा वक्त ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਵਕਫੇ ਦੇ ਬਾਅਦ ਨਿੱਘਾ ਸਵਾਗਤ ਹੈ। ਅਸੀਂ ਗੱਲ ਕਰ ਰਹੇ ਸੀ ਸਾਕਾ ਨੀਲਾ ਤਾਰਾ ਦੀ ਉਹ ਯਾਦਗਾਰ ਜਿਹੜੀ ਯਾਦ ਜਿਹੜੀਆਂ ਯਾਦਾਂ ਜਿਹੜੀਆਂ ਨਿਸ਼ਾਨੀਆਂ ਜਿਹੜੀਆਂ ਗੁਰੂ ਸਾਹਿਬ ਦੇ ਹੱਥ ਲੱਗੀਆਂ ਨਿਸ਼ਾਨੀਆਂ ਸਨ ਉਹ ਅਸੀਂ ਸਾਰੀਆਂ ਆਪਣੇ ਹੱਥੀਂ ਮਲਬਾ ਕਹਿ ਕੇ ਸੁੱਟ ਦਿੱਤੀਆਂ ਬਰਬਾਦ ਕਰ ਦਿੱਤੀਆਂ। ਹਾਲੇ ਵੀ ਬਹੁਤੀ ਦੇਰ ਨਹੀਂ ਹੋਈ ਉਹਨਾਂ ਨੂੰ ਪਤਾ ਹੈ ਕਿੱਥੇ ਹਨ ਉਹਨਾਂ ਨੂੰ ਸਾਂਭਣ ਦੀ ਲੋੜ ਹੈ। पर उस तो ज़्यादा जरूरी है कि सिद्धांतक तौर दे उत्ते वो यादगार उदा स्ट्रक्चर उदा डिज़ाइन की होना चाहिए। ये ना होए जिमें आनंदपुर साहब दे विच भी वो यादगार बन रही है मीनारे खालसा बन रहा है कभी कुछ बन रहा है पर वो हर वारी इरिवर्सिबल लॉस जिन्हों कहा जाता है जिहड़ा घाटा कभी पूरा ना होने वाला जेकर असी पूरा ना करिए। और सब तो वड्डी गल कि श्री अकाल तख्त साहब दे सिद्धांत कुछ ਧੜੇ ਜਥੇਬੰਦੀਆਂ ਜਿਹੜੀਆਂ ਨੇ ਓਪਨਲੀ ਖੁੱਲ੍ਹੇਆਮ ਇਹ ਐਲਾਨ ਕੀਤਾ ਸੀ ਕਿ ਅਸੀਂ ਸਾਡਾ ਮਕਸਦ ਅਕਾਲ ਤਖ਼ਤ ਸਾਹਿਬ 'ਤੇ ਕਬਜ਼ਾ ਕਰਨਾ ਕਿਉਂਕਿ ਉੱਥੋਂ ਦੇ ਹੁਕਮਨਾਮੇ ਉਹਨਾਂ ਨੇ ਰੱਦ ਕੀਤੇ। ਪਰ ਉਹਨਾਂ ਨੇ ਐਲਾਨ ਕੀਤਾ ਇਸ ਦਾ ਰਸਤਾ ਵਾਇਆ ਤੇਜਾ ਸਿੰਘ ਸਮੁੰਦਰੀ ਹਾਲ ਦੇ ਰਾਹੀਂ ਜਾਂਦਾ। ਸੋ ਉਹ ਜਥੇਬੰਦੀਆਂ ਜਦੋਂ ਮਿਲ ਕੇ ਇਸ ਤਰ੍ਹਾਂ ਦੀਆਂ ਗੱਲ ਕਰ ਰਹੀਆਂ ਹਨ ਤਾਂ ਸਰ ਜਗਤਾਰ ਸਿੰਘ ਜੀ ਕੀ ਤੁਹਾਨੂੰ ਉਹਦੇ ਵਿੱਚ ਇਹਨਾਂ ਦੀ ਸੋਚ ਵਿੱਚ ਕਿੰਨੀ ਕੁ ਗੰਭੀਰਤਾ ਹੈ ਕਿੰਨਾ ਕੁ ਇੱਕ ਪੋਲੀਟੀਕਲ ਏਜੰਡਾ ਹੈ ਔਰ ਕਿੰਨੀ ਕੁ ਇਹਦੇ ਵਿੱਚ ਇੱਕ ਸੰਜੀਦਗੀ ਤੁਹਾਨੂੰ ਨਜ਼ਰ ਆਉਂਦੀ ਹੈ? ਭਾਜੀ ਅੱਜੇ ਗੰਭੀਰਤਾ ਨਾਲ ਨਜ਼ਰ ਮਾਰੀ ਜਾਵੇ ਜੀ ਤਾਂ ਜਿਹੜੀ ਸਿੰਸੈਰਿਟੀ ਹੈ ਜੀ ਉਹ ਕੁਝ ਜਥੇਬੰਦੀਆਂ 'ਚ ਨਜ਼ਰ ਨਹੀਂ ਆਉਂਦੀ। ਉਹਨਾਂ ਦਾ ਮੰਤਵ ਸਿਰਫ ਤਾਂ ਸਿਰਫ ਜਿਹੜੀ ਆ ਉਹ ਆਪਣੀ ਮਕਬੂਲੀਅਤ ਜਾਂ ਪਬਲਿਸਿਟੀ ਤੱਕ ਹੀ ਸਮਝੀ ਮਤਲਬ ਜੀ ਕਈ ਵਾਰ ਵੀ ਜਥੇਬੰਦੀਆਂ ਕਈ ਵਾਰ ਤਾਂ ਕੀ ਮਤਲਬ ਸੋਚਦੀਆਂ ਹੀ ਨਹੀਂ ਵੀ ਜੋ ਵੀ ਉਹ ਕੰਮ ਕਰ ਰਹੀਆਂ ਨੇ ਉਹਦੇ ਨਾਲ ਇਸ ਜਿਹੜੀ ਸਾਡਾ ਸ਼੍ਰੀ ਅਕਾਲ ਤਖ਼ਤ ਸਾਹਿਬ ਹੈ ਜਾਂ ਸ਼੍ਰੀ ਹਰਿਮੰਦਰ ਸਾਹਿਬ ਹੈ ਜਾਂ ਇਹਨਾਂ ਦੇ ਸਿਧਾਂਤ ਸਿੱਖੀ ਸਿਧਾਂਤ ਨੇ ਸਿੱਖ ਧਰਮ ਦੀਆਂ ਪਰੰਪਰਾਵਾਂ ਨੇ ਜੀ ਉਹ ਰਲਗੱਡ ਹੋ ਰਹੀਆਂ ਨੇ ਜੀ ਜੀ
ਉਹਨਾਂ ਦੇ ਅਜਿਹੇ ਫੈਸਲੇ ਜਾਂ ਅਜਿਹੀਆਂ ਗੱਲਾਂ ਦੇ ਕਾਰਨ ਜਿਹੜੀ ਇਹ ਪਰੰਪਰਾ ਸਿਧਾਂਤ ਹੈ ਉਹ ਖਤਮ ਹੁੰਦੀ ਜਾ ਰਹੀ ਹੈ ਜੀ, ਉਹ ਨੁਕਸਾਨ ਪੁੱਜ ਰਿਹਾ ਜੀ ਜੀ। ਤੇ ਬਿਲਕੁਲ ਜਿਹੜੀਆਂ ਸੰਸਥਾਵਾਂ ਨੇ ਉਹ ਗੰਭੀਰਤਾ ਨਾਲ ਸੋਚਦੀਆਂ ਵੀ ਨੇ ਜੀ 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 ਜੀ। ਤੇ ਇਸ ਤਰ੍ਹਾਂ ਇਹ ਜੇ ਆਪਾਂ ਕਹੀਏ ਵੀ ਸਾਰੀਆਂ ਸੰਸਥਾਵਾਂ ਇੱਕੋ ਨਜ਼ਰ ਨਾਲ ਇਸ ਮਾਮਲੇ ਨੂੰ ਦੇਖਦੀਆਂ ਜਾਂ ਗੰਭੀਰ ਨਹੀਂ ਹੈ ਤਾਂ ਉਹ ਗਲਤ ਹੋਵੇਗਾ। ਕੁਛ ਸੰਸਥਾਵਾਂ ਗੰਭੀਰ ਵੀ ਹਨ ਜੀ ਜੀ, ਪਰ ਇਹ ਵੀ ਉਸਨੂੰ ਇਸ ਸੰਬੰਧੀ ਕੋਈ ਵੀ ਜਿਹੜਾ ਵੀ ਫੈਸਲਾ ਉਹ ਮਿਲ ਬੈਠ ਕੇ ਹੀ ਕੀਤਾ ਕਰਨਾ ਚਾਹੀਦਾ ਤੇ ਕੀਤਾ ਜਾਣਾ ਚਾਹੀਦਾ। ਬਿਲਕੁਲ ਠੀਕ ਹੈ, ਕਿਉਂਕਿ ਇਸ ਤੋਂ ਪਹਿਲੇ ਵੀ ਜਿਹੜਾ ਅਕਾਲ ਤਖਤ ਸਾਹਿਬ ਨੂੰ ਜੋ ਉਸਦਾ ਗੁਰੂ ਸਾਹਿਬ ਦੇ ਵੇਲੇ ਦਾ ਬਣਿਆ ਨਕਸ਼ਾ ਸੀ, ਜਿਵੇਂ ਪਹਿਲੇ ਜ਼ਿਕਰ ਕੀਤਾ ਹੈ, ਹਾਲਾਂਕਿ ਸਿੰਘ ਸਾਹਿਬਾਨ ਦਾ ਨਿਰਣਾ ਸੀ ਉਸਦਾ ਨਕਸ਼ਾ ਉਹੀ ਰੱਖਿਆ ਜਾਏਗਾ, ਪੁਰਾਣਾ ਰੱਖਿਆ ਜਾਏਗਾ, ਪਰ ਉਸਨੂੰ ਚੇਂਜ ਕਰ ਦਿੱਤਾ, ਤਬਦੀਲ ਕਰ ਦਿੱਤਾ, ਵੱਡਾ ਕਰ ਦਿੱਤਾ, ਸਾਰਾ ਨਕਸ਼ਾ ਬਦਲ ਦਿੱਤਾ, ਉਸਦੀ ਚੌੜਾਈ ਵਧਾ ਦਿੱਤੀ, ਉਸਦੀ ਉਚਾਈ ਬੁਲੰਦੀ ਜਿਹੜੀ ਹੈ ਉਹ ਛੋਟੀ ਹੋ ਗਈ। ਔਰ ਇਹ ਸਾਰਾ ਕੁਝ ਹਾਲਾਂ ਸ਼੍ਰੋਮਣੀ ਕਮੇਟੀ ਨੇ ਨਹੀਂ ਕੀਤਾ, ਪਰ ਉਹਨਾਂ ਦੀ ਜਿਹੜੀ ਚੁੱਪੀ ਸੀ ਉਸ ਮਾਮਲੇ ਦੇ ਵਿੱਚ, ਉਹ ਵੀ ਉਸ ਤੋਂ ਬਰੀ ਨਹੀਂ ਹੋ ਸਕਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਗੀ ਦੇ ਵਿੱਚ ਉਹ ਸਾਰੀਆਂ ਨਿਸ਼ਾਨੀਆਂ, ਉਹ ਸਾਰਾ ਕੁਝ, ਹਾਲਾਂ ਉਸ ਦੇ ਨਾਲ ਹੀ ਥੋੜ੍ਹੀ ਦੂਰ ਦੇ ਉੱਤੇ ਵਿੱਥ ਦੇ ਉੱਤੇ ਜਲ੍ਹਿਆਂ ਵਾਲੇ ਬਾਗ ਵਿੱਚ ਉਹ ਗੋਲੀਆਂ ਦੇ ਨਿਸ਼ਾਨ ਹਾਲੇ ਵੀ ਹਨ। ਕਿਸੇ ਦੀ ਹਿੰਮਤ ਨਹੀਂ ਕਿ ਉਹਨਾਂ ਨੂੰ ਛੇੜ ਦੇਵੇ, ਉਸ ਨੂੰ ਬਕਾਇਦਾ ਸ਼ੀਸ਼ੇ 'ਚ ਮੜਾ ਕੇ ਰੱਖਿਆ। ਪਰ ਇਹ ਜਿਹੜੀਆਂ ਜ਼ਿੰਦਾ ਨਿਸ਼ਾਨੀਆਂ ਸਨ ਜੋ ਨਨਕਾਣਾ ਸਾਹਿਬ ਦੇ ਵਿੱਚ, ਉਹ ਸੜੀ ਹੋਈ ਬੇਰ ਹਾਲੇ ਵੀ ਹੈ, ਜੰਡ ਹਾਲੇ ਵੀ ਹੈ, ਉਹ ਬੀੜ ਜਿਹੜੀ ਸ਼ਹੀਦੀ ਬੀੜ ਹਾਲੇ ਵੀ ਹੈ, ਪਰ ਸ਼੍ਰੋਮਣੀ ਕਮੇਟੀ ਦੀ ਸ਼ਮੂਲੀਅਤ ਜਾਂ ਚੁੱਪੀ ਜਾਂ ਉਹਨਾਂ ਦੀ ਅਣਗਹਿਲੀ ਦੇ ਨਾਲ ਇਹ ਸਾਰਾ ਵਿਰਸਾ, ਸਾਰੀ ਯਾਦਗਾਰ ਖੁਦ ਅਸੀਂ ਸਮਾਪਤ ਕੀਤੀ ਹੈ, ਔਰ ਫਿਰ ਹੁਣ ਅਸੀਂ ਮਤੇ ਪਾਸ ਕਰ ਰਹੇ ਹਾਂ ਉਹਦੀ ਯਾਦਗਾਰ ਬਣਾਈ ਜਾਏ। ਪਰ ਇਹ ਯਾਦਗਾਰ ਅਗਰ ਬਣਨੀ ਹੈ ਤਾਂ ਇਸ ਦੇ ਵਿੱਚ ਇੱਕ ਗੱਲ ਬਹੁਤ ਸਪਸ਼ਟ ਹੈ ਕਿ ਸਿੱਖ ਆਰਕੀਟੈਕਚਰ, ਹਰਿਮੰਦਰ ਸਾਹਿਬ ਦੀ ਮਰਿਆਦਾ, ਗੁਰੂ ਘਰ ਦੀ ਮਰਿਆਦਾ ਦਾ ਬਹੁਤ ਖਿਆਲ ਰੱਖਿਆ ਜਾਏ। ਇਹ ਨਹੀਂ ਕਿ ਜਿਵੇਂ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੀ ਹਰਿਮੰਦਰ ਸਾਹਿਬ ਤੋਂ ਉੱਚੀਆਂ ਇਮਾਰਤਾਂ, ਡੇਰਾ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਉਸ ਸ਼ਹੀਦੀ ਅਸਥਾਨ ਦੇ ਨਾਲ ਉਸ ਤੋਂ 5 ਗੁਣਾ ਉੱਚੀ ਇਮਾਰਤ ਬਣਾ ਦਿੱਤੀ ਜਾਏ, ਇਹ ਸਰਾਸਰ ਨਿਰਾਦਰੀ ਔਰ ਕੋਰ ਬੇਅਦਬੀ ਹੋਏਗੀ। ਸੋ ਜਗਤਾਰ ਸਿੰਘ ਜੀ, ਅਖੀਰ ਵਿੱਚ ਤੁਸੀਂ ਜਸ ਪੰਜਾਬੀ ਦੇ ਦਰਸ਼ਕਾਂ ਨੂੰ ਕੋਈ ਖਾਸ ਸੁਨੇਹਾ ਇਸ ਵਿਸ਼ੇ 'ਤੇ ਜਾਂ ਹੋਰ ਉੱਥੋਂ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੋਂ ਕੁਛ ਸੁਨੇਹਾ ਦੇਣਾ ਚਾਹੁੰਦੇ ਹੋ? ਮੇਰਾ ਸੁਨੇਹਾ ਦੇਣ ਦੇ ਮਾਮਲੇ 'ਚ ਮੈਂ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰਦਾ ਜੀ, ਪਰ ਮੇਰਾ ਇਹ ਰਾਏ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਤੁਸੀਂ ਅੱਜ ਮਸਲਾ ਵਿਚਾਰਿਆ ਜੀ, ਜੇ ਕੋਈ ਵੀ ਅਜਿਹਾ ਮਸਲਾ ਸਮੁੱਚੀ ਸਿੱਖ ਕੌਮ ਮਿਲ ਬੈਠ ਕੇ ਵਿਚਾਰ ਕੇ ਜੀ ਫਿਰ ਉਸਦਾ ਕੋਈ ਅਗਲਾ ਨਿਰਣਾ ਕਰੇ ਜੀ, ਤਾਂ ਉਹ ਭਵਿੱਖ ਲਈ ਬਹੁਤ ਫਾਇਦੇਮੰਦ ਹੋਵੇਗਾ। ਠੀਕ, ਬੀਤ ਗਿਆ, ਠੀਕ ਹੈ ਬੀਤ ਗਿਆ, ਕੁਛ ਗਲਤੀਆਂ ਹੋਈਆਂ, ਕੁਛ ਨਾ ਸਮਝੀ ਵਾਲੇ ਫੈਸਲੇ ਹੋਏ ਜਾਂ ਨਹੀਂ ਠੀਕ ਕੰਮ ਹੋਏ, ਪਰ ਹੁਣ ਘੱਟੋ ਘੱਟ ਭਵਿੱਖ ਨੂੰ ਤਾਂ ਸੁਧਾਰ ਲਿਆ ਜਾਵੇ। ਠੀਕ ਹੈ, ਉਹਦੇ ਲਈ ਜ਼ਰੂਰੀ ਹੈ ਵੀ ਅਸੀਂ ਸਾਰੇ ਸਮੁੱਚੀ ਕੌਮ ਰਲ ਮਿਲ ਬੈਠੇ ਵਿਚਾਰੇ, ਫਿਰ ਕੋਈ ਅਗਲਾ ਨਿਰਣਾ ਕਰੇ। ਠੀਕ ਹੈ, ਠੀਕ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ। ਆਗੇ ਸਮਝ ਚਲੋ ਨੰਦ ਲਾਲਾ, ਜੋ ਬੀਤੀ ਸੋ ਬੀਤੀ, ਜਿਹੜਾ ਬਚ ਗਿਆ ਉਹਨੂੰ ਬਚਾ ਲਈਏ, ਇਹ ਵੀ ਬਹੁਤ ਵੱਡਾ ਫਾਇਦਾ ਹੋਏਗਾ। ਜਗਤਾਰ ਸਿੰਘ ਜੀ, ਤੁਹਾਡਾ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਧੰਨਵਾਦ, ਅਸੀਂ ਬਹੁਤ ਆਭਾਰੀ ਹਾਂ ਤੁਹਾਡੇ, ਸ਼ੁਕਰੀਆ। ਥੈਂਕ ਯੂ। ਸੋ ਹੁਣ ਸਮਾਂ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ, ਉਹਦੇ ਬਾਅਦ ਮੁੜ ਹਾਜ਼ਰ ਹੋਵਾਂਗੇ। ਤੁਸੀਂ ਸਾਨੂੰ ਕਾਲ ਕਰ ਸਕਦੇ ਹੋ 7187865221 ਦੇ ਉੱਤੇ, ਔਰ ਆਪਣੇ ਵਿਚਾਰ ਇਸ ਮਸਲੇ ਬਾਰੇ ਜਾਂ ਹੋਰ ਜਿਹੜੇ ਅਸੀਂ ਆਪ ਨਾਲ ਵਿਚਾਰ ਸਾਂਝੇ ਕੀਤੇ ਹਨ ਉਹਨਾਂ ਬਾਰੇ ਆਪਣੇ ਵਿਚਾਰ ਦੇ ਸਕਦੇ ਹੋ ਇੱਕ ਬ੍ਰੇਕ ਦੇ ਬਾਅਦ। ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਵਕਫੇ ਦੇ ਬਾਅਦ ਨਿੱਘਾ ਸਵਾਗਤ ਹੈ। ਸ੍ਰੀ ਹਰਿਮੰਦਰ ਸਾਹਿਬ ਦੀ ਪਰਿਸਰ ਵਿੱਚ, ਕੰਪਲੈਕਸ ਵਿੱਚ ਕੀ ਉਹ ਸਾਕਾ ਨੀਲਾ ਤਾਰਾ ਦੀ ਯਾਦ ਬਣਨੀ ਚਾਹੀਦੀ ਹੈ, ਕਿਉਂਕਿ ਪਹਿਲਾਂ ਹੀ ਗੈਲਰੀ ਦੇ ਵਿੱਚ ਉਸ ਦੀਆਂ, ਉਹਨਾਂ ਸ਼ਹੀਦਾਂ ਦੀਆਂ ਉਹ ਸਾਰੀਆਂ ਤਸਵੀਰਾਂ, ਔਰ ਜਿਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਉਹ ਹੁਕਮ ਮੰਨ ਕੇ ਜਿਹੜੇ ਜੂਝੇ ਸੀ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹਨ। ਪਰ ਫਿਰ ਵੀ ਅਸੀਂ ਇਹ ਜੋ ਫੈਸਲਾ ਕੀਤਾ ਗਿਆ ਹੈ, ਜੋ ਗੱਲਬਾਤ ਚੱਲ ਰਹੀ ਹੈ, ਇਸ ਦੇ ਬਾਰੇ ਆਪ ਦੇ ਵਿਚਾਰ ਜ਼ਰੂਰੀ ਹਨ। ਹੈਲੋ, ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ ਜੀ? ਹਾਂਜੀ ਸੰਧੂ ਜੀ। ਹਾਂਜੀ, ਇਸ ਤਰ੍ਹਾਂ ਜੀ, ਮੈਂ, ਮੇਰੀ ਬੇਨਤੀ ਆ ਜੀ, ਜਿਹੜੀ ਹੈਗੇ ਨਾ, ਜਿਹੜੇ ਆਮ ਲੋਕ ਉੱਥੇ
इनोसेंट लोग जिहड़े दरबार साहब गए सीगे जी उहनां दी याद जरूर बाननी चाहीदी आ जी ते बाणी मंजी साहब वाले पासे चाहीदी आ जी। देखो मेरा फोन मैं एक मिनट खुश करना। नहीं नहीं बिल्कुल बिलकुल असीं बहुत गंभीरता नाल लैंदे आ। आम राजनीतिक बंदियां दी गल हो रहा है, जिहड़े आम सिख दी आवाज जिहड़ी है ना वह खुदाई खल आवाज होंदी है। हुक्म करो तुसीं। अच्छा इस तरह सीगा ਦੇਖੋ ਹੁਣ ਲਦੇਨ ਸੀਗਾ ਉਹ ਕੋਈ ਮੱਕੇ ਚ ਜਾ ਕੇ ਨਹੀਂ ਲੜਿਆ ਜੀ, ਗੁਰੂ ਹਰਗੋਬਿੰਦ ਸਾਹਿਬ ਸੀਗੇ ਉਹ ਵੀ ਬਾਹਰ ਜਾ ਕੇ ਲੜਦੇ ਸੀ, ਮੇਰੀ ਅਕਾਲ ਤਖਤ ਸਾਹਿਬ ਦੀ ਇਨਸਲਟ ਨਾ ਆ ਜਾਏ ਕੋਈ ਇਹਦੇ ਤੇ ਹਮਲਾ ਨਾ ਕਰਦੇ ਜੀ। ਪਰ ਇਹ ਜਿਹੜੇ ਭਿੰਡਰਾਂ ਵਾਲੇ ਦੇ ਲੋਕ ਨੇ ਇਹਨਾਂ ਨੇ ਜਾਣ ਬੁੱਝ ਕੇ ਅਕਾਲ ਤਖ਼ਤ ਜਾ ਕੇ ਮੋਰਚੇ ਬਣਾ ਕੇ ਤੇ ਗੌਰਮੈਂਟ ਨੂੰ ਇਹ ਕਿਹਾ ਵੀ ਤੂੰ ਆਣ ਕੇ ਇਹਦੇ ਤੇ ਅਟੈਕ ਕਰ। ਮੈਂ ਵੀਰ ਜੀ ਇਹਦੇ ਤੇ ਸਿਰਫ ਇੱਕ ਬੇਨਤੀ ਤੁਹਾਨੂੰ ਇੰਨੀ ਕਰਨੀ ਚਾਹਾਂਗਾ, ਜ਼ਿਆਦਾ ਨਹੀਂ, ਆਪਾਂ ਫਿਰ ਇਸ ਤੇ ਵੱਖਰਾ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਇਸ ਹਮਲੇ ਤੋਂ ਪਹਿਲੇ ਅਕਾਲ ਤਖ਼ਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀ ਕਿ ਭਾਰਤ ਦੀ ਫੌਜਾਂ ਨੇ ਹਮਲਾ ਕਰ ਦਿੱਤਾ, ਹਰ ਸਿੱਖ ਨੂੰ ਹੁਕਮ ਹੈ ਬਾਬਾ ਦੀਪ ਸਿੰਘ ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਇਸ ਦੀ ਹਰਿਮੰਦਰ ਸਾਹਿਬ ਦੀ ਰਾਖੀ ਕਰੇ। ਜਿਹੜੇ ਵੀ ਜੂਝੇ ਹਨ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਹੁਕਮ ਮੰਨ ਕੇ ਜੂਝੇ ਹਨ ਉਹ ਵੱਖਰੀ ਗੱਲ ਹੈ, ਉਹਦੇ 'ਤੇ ਤੁਹਾਡੀ ਜਿਹੜੀ ਹੈ ਗੱਲ ਅੱਜ ਸਿਰਫ ਇੰਨੀ ਹੈ ਕਿ ਉਸ ਦੀ ਯਾਦਗਾਰ ਜਿਹੜੇ ਆਮ ਸਿੱਖ ਜਿਹੜੇ ਉਹਨਾਂ ਦੀ ਯਾਦ ਬਣਨੀ ਚਾਹੀਦੀ ਕਿ ਨਹੀਂ ਔਰ ਕਿੱਦਾਂ ਦੀ ਬਣਨੀ ਚਾਹੀਦੀ। ਇਹ ਤੁਹਾਡੇ ਆਪਣੇ ਵਿਚਾਰ ਹੋ ਸਕਦੇ ਹੈ, ਪਰ ਮੈਂ ਫਿਰ ਉਹੀ ਬੇਨਤੀ ਕਰ ਰਿਹਾ ਕਿ ਇਸ ਦੇ ਉੱਤੇ ਅੱਜ ਅਸੀਂ ਨਹੀਂ ਗੱਲ ਕਰ ਰਹੇ, ਕਿਉਂਕਿ ਜੋ ਵੀ ਜੂਝੇ ਹੈ ਸ੍ਰੀ ਹਰਿਮੰਦਰ ਸਾਹਿਬ ਦੀ ਰਾਖੀ ਲਈ ਜੂਝੇ ਹੈ ਔਰ ਉਹਨਾਂ ਦੀ ਯਾਦ ਪਹਿਲਾਂ ਵੀ ਗੈਲਰੀ ਦੇ ਵਿੱਚ ਹੈਗੀਆਂ, ਹੋਰ ਕਿੱਦਾਂ ਹੋਣਾ ਚਾਹੀਦਾ ਇਹਦੇ ਬਾਰੇ ਸੀ। ਬਹੁਤ ਬਹੁਤ ਧੰਨਵਾਦ। ਹੈਲੋ, ਹਾਂਜੀ ਕੌਣ ਬੋਲ ਰਹੇ ਜੀ? ਲਾਂਬਾ ਸਾਹਿਬ ਮੈਂ ਥੋੜੀ ਜਿਹੀ ਗੁਜ਼ਾਰਿਸ਼ ਬੜੀ ਸੰਖੇਪ ਦੇ ਵਿੱਚ ਹੀ ਕਰਾਂਗਾ ਜੀ, ਤੇ ਇਹ ਕਿਤੇ ਬਹੁਤ ਬਹੁਤ ਜਿਹੜੀ ਇਹ ਸਾਡੀ ਬਹੁਤ ਮੰਦਭਾਗਣ ਦੀ ਗੱਲ ਹੈ ਕਿ ਨਵੀਨੀਕਰਨ ਦੇ ਤਹਿਤ ਸਾਡੀਆਂ ਸਾਰੀਆਂ ਯਾਦਗਾਰਾਂ ਜਿਹੜੀਆਂ ਨੇ ਅਸੀਂ ਬਹੁਤ ਖੋ ਚੁੱਕੇ ਹਾਂ। ਬਹੁਤ ਸੰਖੇਪ ਵਿੱਚ ਦੱਸੋ। ਹਾਂਜੀ ਹਾਂਜੀ। ਤੇ ਦੂਸਰਾ ਜਿਹੜਾ ਸਾਡੇ ਤੋਸ਼ਾਖਾਨੇ ਦੇ ਵਿੱਚ ਕਾਫੀ ਕੁਛ ਜਿਹੜਾ ਖੁੱਸ ਚੁੱਕਿਆ ਜੀ, ਤੇ ਬਾਕੀ ਕਈ ਵਾਰੀ ਜਿਹੜੀ ਆ ਸਾਡੀਆਂ ਜਿਹੜੀਆਂ ਜਦੋਂ ਅਸੀਂ ਕੋਈ ਚੀਜ਼ ਬਣਾਉਣਾ ਚਾਹੁੰਦੇ ਹਾਂ ਸਿੱਖਾਂ ਦੇ ਵਿੱਚ, ਉਹ ਗੈਰ ਕਈ ਸਿੱਖ ਹੋ ਉਹਨਾਂ ਦੀ ਸੋਚ ਜ਼ਿਆਦਾ ਕੰਮ ਕਰ ਜਾਂਦੀ ਹੈ, ਉਹ ਸਾਨੂੰ ਇਹ ਬਹੁਤ ਜ਼ਿਆਦਾ ਸਮਝ ਲੈਣਾ ਚਾਹੀਦਾ। ਠੀਕ ਹੈ। ਤੇ ਜੇ ਅਗਰ ਅਸੀਂ ਕੋਈ ਵੀ ਬਣਾਉਣਾ ਚਾਹੁੰਦੇ ਹਾਂ, ਕੋਈ ਵੀ ਅਸੀਂ ਆਪਣੀ ਯਾਦਗਾਰ ਉੱਥੇ ਬਣਾਉਣੀ ਚਾਹੁੰਦੇ ਨੀਲਾ ਸਾਕਾ ਤਾਰਾ ਦੀ, ਤੇ ਮੇਰਾ ਖਿਆਲ ਹੈ ਕਿ ਮੈਂ ਇੱਕ ਸੁਝਾਅ ਦੇਣਾ ਚਾਹਾਂਗਾ ਕਿ ਸਾਨੂੰ ਸਰਬੱਤ ਖਾਲਸਾ ਬੁਲਾ ਲੈਣਾ ਚਾਹੀਦਾ, ਜਿਸ ਤਰ੍ਹਾਂ ਪਹਿਲਾਂ ਸਾਡੇ ਇਤਿਹਾਸ ਦੇ ਵਿੱਚ ਹੁੰਦਾ ਹੈ। ਠੀਕ ਠੀਕ ਹੈ ਸਰ, ਬਹੁਤ ਬਹੁਤ ਤੁਹਾਡਾ ਸੁਨੇਹਾ ਬਹੁਤ ਹੈਗਾ, ਅਸੀਂ ਹੋਰ ਕਾਲ ਲੈ ਲਈਏ, ਮਿਹਰਬਾਨੀ ਤੁਹਾਡੀ, ਸ਼ੁਕਰੀਆ। ਹੈਲੋ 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 ਹਾਂਜੀ ਕੌਣ ਬੋਲ ਰਹੇ ਜੀ? ਹਾਂਜੀ ਮੈਂ ਇੰਦਰਜੀਤ ਸਿੰਘ ਬੋਲ ਰਿਹਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੰਦਰਜੀਤ ਜੀ ਜੀ ਹੁਕਮ ਕਰੋ ਸਰ। ਹਾਂਜੀ ਇਸ ਤਰ੍ਹਾਂ ਹੈਗਾ ਜੀ, ਜੋ ਡਿਸਕਸ਼ਨ ਹੋ ਰਹੀ ਆ ਬੜੀ ਅੱਛੀ ਹੈਗੀ ਆ, ਸੋ ਇਹਦੇ ਬਾਰੇ ਕਾਫੀ ਇਹਨਾਂ ਦਿਨਾਂ ਵਿੱਚ ਆ ਕੇ ਹਰ ਸਾਲ ਇਵੇਂ ਹੀ ਹੁੰਦਾ ਜੀ, ਜਦੋਂ ਜੂਨ ਦਾ ਮਹੀਨਾ ਆਉਂਦਾ ਉਦੋਂ ਕਈ ਗੱਲਾਂ ਮਤਾਂ ਸ਼ੁਰੂ ਹੁੰਦੀਆਂ ਨੇ, ਉਸ ਤੋਂ ਬਾਅਦ ਫਿਰ ਚੁੱਪ ਚਾਂਦ ਹੋ ਜਾਂਦੀ ਆ। ਇਹ ਕੌਮ ਦੀ ਬੜੀ ਬਦਕਿਸਮਤੀ ਹੈਗੀ, ਬਦਕਿਸਮਤੀ ਹੈਗੀ ਆ, ਉਹ ਜਿਹਨਾਂ ਸ਼ਹੀਦਾਂ ਦੀ ਯਾਦਗਾਰ ਅੱਜ ਤੋਂ 20-25 ਸਾਲ ਪਹਿਲਾਂ ਬਣ ਜਾਣੀ ਚਾਹੀਦੀ ਸੀ, ਭਾਵੇਂ ਕਿ ਉਹਦੇ ਬਾਰੇ ਸ਼੍ਰੋਮਣੀ ਕਮੇਟੀ ਨੇ ਮਤੇ ਵੀ ਪਾਸ ਕੀਤੇ ਹੈਗੇ ਆ ਜੀ ਜੀ, ਉਹ ਸਿਰਫ ਸਾਡੇ ਵਿੱਚ ਦੂਜੀਆਂ ਕੌਮਾਂ ਦਾ ਦਖਲ ਸਮਝ ਲਓ ਜਾਂ ਸਾਡੇ ਕੁਛ ਜਿਹੜੇ ਰਾਜਨੀਤੀ ਤੋਂ ਪ੍ਰੇਰਿਤ ਲੋਕ ਨੇ ਉਹ ਧਰਮ ਦਾ ਪਾਸਾ ਛੱਡ ਕੇ, ਇਸ ਕਰਕੇ ਯਾਦਗਾਰ ਨੂੰ ਅਜੇ ਤੱਕ ਕਿਸੇ ਰੂਪ ਵਿੱਚ ਉਹਨਾਂ ਨੇ ਬਣਨ ਨਹੀਂ ਦਿੱਤਾ ਤੇ ਨਾ ਅੱਗੇ ਸ਼ਾਇਦ ਬਣਨ ਦੀ ਸੰਭਾਵਨਾ ਹੈ। ਠੀਕ ਹੈ। ਉਹ ਅੱਜ ਦੀ ਜੋ ਇੱਕ ਲੇਟੈਸਟ ਨਿਊਜ਼ ਮੈਂ ਦੇਖਦਾ ਹਟਿਆ, ਹੁਣ ਤਾਂ ਉਹਨਾਂ ਨੇ ਕਰਤਾ ਵੀ ਜਿਹੜਾ ਇਹ ਸਮਾਗਮ ਵੀ 6 ਜੂਨ ਨੂੰ ਹੋਣਾ ਉਹ ਵੀ ਹੁਣ ਮਹਿਤਾ ਚੌਂਕ ਹੀ ਹੋਏਗਾ, ਅਕਾਲ ਤਖ਼ਤ 'ਚ ਨਹੀਂ ਹੋਏਗਾ। ਅੱਛਾ, ਪਤਾ ਨਹੀਂ, ਮੇਰੀ ਨੌਲੇਜ 'ਚ ਨਹੀਂ ਹੈ, ਪਰ ਮੈਂ ਅੱਧਾ ਆਪਣਾ ਘੰਟਾ ਇੰਟਰਨੈਟ ਤੇ ਦੇਖ ਕੇ ਹਟਿਆ। ਅੱਛਾ, ਤੇ ਮਤਲਬ ਵੀ ਉਹਨਾਂ ਦਾ ਇਹ ਹੋ ਗਿਆ ਵੀ ਇਸ ਚੀਜ਼ ਨੂੰ ਬਿਲਕੁਲ ਇਸ ਨੂੰ ਬਿਲਕੁਲ ਹੀ ਵੱਖਰਾ ਕਰ ਦਿੱਤਾ ਜਾਏ। ਹਾਂਜੀ, ਤੇ ਇਵੇਂ ਦਾ ਜੋ ਸਾਡੇ ਸਿੱਖਾਂ ਨਾਲ ਵਾਪਰ ਰਿਹਾ ਹੁਣ ਦੇਖ ਰਿਹਾ ਰੋਜ਼, ਮੈਂ ਠੀਕ ਹੈ, ਬਾਕੀ ਇੱਦਾਂ ਹੈ, ਪੱਕੀ ਗੱਲ ਹੈ ਕਿਉਂਕਿ ਅਨਾਊਂਸ ਉਹਨਾਂ ਨੇ ਕੀਤਾ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜੋ ਵੀ ਜਿਸ ਤਰੀਕੇ ਨਾਲ ਵੀ ਹੋਏਗਾ, ਪਰ ਗੱਲ ਸਿਰਫ ਇੰਨੀ ਸੀ ਕਿ ਚੂੰਕਿ ਉਹ ਯਾਦਾਂ ਅਸੀਂ ਖੁਦ ਖਤਮ ਕੀਤੀਆਂ, ਯਾਦਾਂ ਕਿਸ ਰੂਪ ਵਿੱਚ ਬਹਾਲ ਕੀਤੀਆਂ ਜਾਣੀਆਂ ਚਾਹੀਦੀਆਂ, ਉਹ ਯਾਦਗਾਰਾਂ ਕਿਵੇਂ ਅਸੀਂ ਦੁਬਾਰਾ ਐਕਟੀਵੇਟ ਕਰੀਏ, ਇਹਦੀ ਗੱਲ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ, ਥੈਂਕ ਯੂ। ਹੈਲੋ, ਹਾਂਜੀ ਠੀਕ ਹੈ ਜੀ, ਕੌਣ ਬੋਲ ਰਹੇ ਜੀ? ਤਰਲੋਚਨ ਸਿੰਘ ਬੋਲ ਰਿਹਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਤਰਲੋਚਨ ਸਿੰਘ ਜੀ,
अकाल तख्त नूं वड्डा कीता गया ते ओह जिहड़े गुरु महाराज दी निशानियां सी उहनां नूं ढा के खुद बर्बाद कर रहे हैं। आनंदपुर साहब दे विच असीं कह रहे हैं यादगार बनावांगे और जो हाल है खंडर असीं बना छड़दे हैं। सो बहुत बहुत धन्यवाद तुहाडा, शुक्रिया, थैंक यू। वाहिगुरु फतेह। हैलो, हैलो, हाँ जी, मैं जरा गल करनी चाहुंदा जी। बोलो, कौन बोल रहे जी? मैं रामेश्वर सिंह कनाडा तो बोल रहा हूं। जी रामेश्वर सिंह जी, दसो। हाँ जी, हुक्म करो, तुसी टीवी दी आवाज बंद कर दियो। हाँ जी, मैं आवाज बंद कर दी जी, दसो। यही जिदा हुणे कलर ने दस्या हैगा कि अपने अकाल तख्त साहब ते प्रॉब्लम आई जड़ी जी। मैं उस जमाने च पढ़दा हुंदा सीगा जी, मैं अपने अखी देखिया सारा कुछ जी। ਤੇ ਮੈਂ ਇਹੀ ਸੋਚਦਾ ਹਾਂ ਕਿ ਸਾਨੂੰ ਸਾਰਿਆਂ ਨੂੰ ਇਹੀ ਸੋਚਣਾ ਚਾਹੀਦਾ ਹੈ ਕਿ ਦੁਬਾਰਾ ਇਦਾਂ ਦੀ ਕੋਈ ਗੱਲਬਾਤ ਨਾ ਹੋਵੇ ਜੀ ਜੀ। ਮੈਂ ਇਹੀ ਸੁਝਾਅ ਦੇਣਾ ਚਾਹੁੰਦਾ ਸੀਗਾ ਜੀ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ, ਥੈਂਕ ਯੂ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ ਜੀ? ਮੈਂ ਪੰਜਾਬ ਸਿੰਘ ਬੋਲਦਾ ਜੀ। ਹਾਂਜੀ, ਦੱਸੋ ਕਿੱਥੋਂ ਬੋਲ ਰਹੇ ਹੋ? ਮੈਂ ਕੈਲੀਫੋਰਨੀਆ ਤੋਂ ਬੋਲਦਾ ਜੀ। ਹਾਂਜੀ, ਹੁਕਮ ਕਰੋ ਵੀਰ ਜੀ। ਯਾਦਗਾਰ ਤਾਂ ਬਣਨੀ ਚਾਹੀਦੀ ਆ। ਠੀਕ ਹੈ ਜੀ, ਬਿਲਕੁਲ ਠੀਕ ਹੈ, ਯਾਦਗਾਰ ਬਣਨੀ ਚਾਹੀਦੀ ਆ। ਹਾਂਜੀ, ਜਿਹੜੇ ਇਨੋਸੈਂਟ ਬੰਦੇ ਮਰੇ ਆ। ਹਾਂਜੀ, ਠੀਕ ਹੈ। ਇਹ ਭਿੰਡਰਾਂਵਾਲਾ ਜਾ ਕੇ ਅਕਾਲ ਤਖ਼ਤ ਤੇ ਰਿਹਾ, ਉਹਦੇ ਕੋਲ ਗੁਰੂ ਵੀ ਨਹੀਂ ਰਿਹਾ ਸੀ ਜਾ ਕੇ, ਉਹਨੇ ਅਕਾਲ ਤਖ਼ਤ ਨੂੰ ਘਰ ਕਿਉਂ ਬਣਾਇਆ? ਚਲੋ, ਇਹਦੇ ਤੇ ਅੱਗੇ ਵੀ ਤੁਹਾਡੇ ਨਾਲ ਗੱਲ ਕਰ ਚੁੱਕੇ ਹਾਂ। ਜਿਹੜੇ ਤੁਹਾਡੇ ਵਰਗੇ ਲੰਬੇ ਸ਼ਬਦ ਆ, ਇਹਨਾਂ ਦੀ ਯਾਦਗਾਰ ਨਹੀਂ ਬਣਨੀ ਚਾਹੀਦੀ, ਤੁਸੀਂ ਪੰਗੇ ਆ ਸਭ ਤੋਂ ਜ਼ਿਆਦਾ ਵੱਡੇ। ਅੱਛਾ, ਮੇਰੀ ਯਾਦਗਾਰ ਬਣਨੀ ਚਾਹੀਦੀ ਹੈ? ਨਹੀਂ, ਯੂ ਆਰ ਦ ਪ੍ਰੋਬਲਮ ਕ੍ਰੀਏਟਰ। ਚਲੋ, ਇਹ ਤੁਹਾਡੇ ਵਿਚਾਰ। ਠੀਕ ਹੈ, ਤੁਸੀਂ ਕਰੋ ਹਮਲਾ ਮਾਰ। ਮਾਤਾ ਗੁਜਰੀ ਦਾ ਤੁਸੀਂ ਠੰਡਾ ਬੁਰਜ ਢਾ ਦਿੱਤਾ, ਜਿੱਥੇ ਸਾਹਿਬਜ਼ਾਦੇ ਚਿਣੇ ਨੀਹਾਂ ਦੇ ਵਿੱਚ, ਉਹ ਤੁਸੀਂ ਤਬਾਹ ਕਰ ਦਿੱਤਾ, ਤੇ ਹੁਣ ਤੁਸੀਂ ਦੱਸਦੇ ਆ ਵੀ ਆ ਜਿਹੜੇ ਸੋ ਕਾਲਡ ਸਾਲੇ ਬਾਬੇ ਜਿਹੜੇ ਬਣੇ ਫਿਰਦੇ ਆ, ਤੁਸੀਂ ਮੈਨੂੰ ਕਿੱਦਾਂ ਕਹਿ ਸਕਦੇ ਹੋ ਕਿ ਮੈਂ ਯਾਦਗਾਰਾਂ ਬਣਾ ਰਿਹਾ ਜਾਂ ਮੈਂ ਯਾਦਗਾਰਾਂ ਟਾ ਰਿਹਾ? ਐਨੀਵੇ, ਤੁਹਾਡੇ ਵਿਚਾਰ ਮੁਬਾਰਕ। ਹੈਲੋ, ਹੈਲੋ, ਹਾਂਜੀ, ਕੌਣ ਬੋਲ ਰਹੇ ਜੀ? ਹਾਂਜੀ, ਮੈਂ ਹਰਿੰਦਰ ਸਿੰਘ ਬੋਲਣ ਦਾ। ਹਾਂਜੀ ਹਾਂਜੀ, ਹੁਕਮ ਕਰੋ ਜੀ। ਵਾਹਿਗੁਰੂ ਜੀ ਫਤਿਹ। ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ, ਸਮਾਂ ਇਜਾਜ਼ਤ ਨਹੀਂ ਦਿੰਦਾ ਤੇ ਅਸੀਂ ਇੱਕ ਅਖੀਰਲੀ ਕਾਲ ਹੋਰ ਲੈ ਕੇ ਤੇ ਸਮਾਪਤ ਕਰਾਂਗੇ। ਹੈਲੋ, ਤੁਹਾਡੀ ਅਖੀਰਲੀ ਕਾਲ ਹੈ, ਤੁਸੀਂ ਸੰਖੇਪ ਵਿੱਚ ਆਪਣਾ ਸੁਨੇਹਾ ਦਿਓ। ਹਾਂਜੀ ਅੰਕਲ ਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ। ਕੌਣ ਸਿੰਘ ਬੋਲਦਾ ਜੀ? ਹਾਂਜੀ, ਆ ਭਾਈ ਸਾਹਿਬ ਜਿਹੜੇ ਇੰਨਾ ਕੁਝ ਕਹਿ ਰਹੇ ਨੇ, ਘੜੀ ਮੁੜੀ ਕਹਿ ਰਹੇ ਨੇ ਸੰਤ ਜਰਨੈਲ ਸਿੰਘ, ਕੋਈ ਗੱਲ ਨਹੀਂ ਜੀ, ਜੀ ਇਹਨਾਂ ਲੋਕਾਂ ਨੂੰ ਇਹ ਚਾਹੀਦਾ ਕਿ ਅੱਜ ਵੀ ਉਹੀ ਪ੍ਰੋਬਲਮ ਸਾਡੇ ਨਾਲ ਆ ਰਹੀਆਂ ਵਾ, ਕਿਉਂ ਨਹੀਂ ਇਹ ਆਪਣੇ ਘਰਾਂ 'ਚ ਕਿਉਂ ਨਹੀਂ ਰੱਖ ਲੈਂਦੇ? ਇੰਨੀਆਂ ਪ੍ਰੋਬਲਮਾਂ ਸਾਨੂੰ ਆ ਰਹੀਆਂ ਵਾ ਜੀ। ਠੀਕ ਹੈ, ਚਲੋ, ਬਹੁਤ ਬਹੁਤ ਧੰਨਵਾਦ ਤੇਜਿੰਦਰ ਸਿੰਘ ਜੀ, ਸਮਾਂ ਇਜਾਜ਼ਤ ਨਹੀਂ ਦਿੰਦਾ। ਅਖੀਰ ਦੇ ਵਿੱਚ ਕੇਵਲ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੋ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜੋ ਸਾਰਾ ਦੁਖਾਂਤ ਵਾਪਰਿਆ ਔਰ ਜੋ ਕੁਛ ਹੋਇਆ, ਉਹ ਭਾਰਤ ਸਰਕਾਰ ਨੇ, ਅਗਰ ਕੇਵਲ ਜਿਹੜੇ ਇੱਕੋ ਗੱਲ ਕਹਿਣੀ ਬਣਦੀ ਹੈ, ਜੇਕਰ ਕੇਵਲ ਹਰਿਮੰਦਰ ਸਾਹਿਬ ਦੀ ਗੱਲ ਹੁੰਦੀ, ਭਾਰਤ ਸਰਕਾਰ ਦੇ ਛਾਪੇ ਹੋਏ ਵਾਈਟ ਪੇਪਰ ਦੇ ਮੁਤਾਬਕ ਵੀ 42 ਗੁਰਦੁਆਰਿਆਂ ਦੇ ਉੱਤੇ ਇੱਕ ਨਾਲ ਹਮਲਾ ਕੀਤਾ। ਕੀ ਭਿੰਡਰਾਂਵਾਲਾ ਉਹ ਸਾਰੀ ਥਾਂ ਮੌਜੂਦ ਸੀ? ਸਾਰੇ ਗੁਰਦੁਆਰਿਆਂ ਦੇ ਵਿੱਚ ਇੱਕੋ ਦਿਨ ਹਮਲਾ ਕੀਤਾ ਔਰ ਹਮਲਾ ਕਰਨ ਦਾ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਵਸ ਚੁਣਿਆ। ਪਹਿਲੇ ਪਾਰਲੀਮੈਂਟ 'ਚ ਅਨਾਊਂਸ ਕੀਤਾ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ, ਸੰਗਤ ਨੂੰ ਡੱਕ ਕੇ ਕਰਫਿਊ ਲਗਾ ਕੇ ਤਾਂ ਕਿ ਕੋਈ ਬਾਹਰ ਨਾ ਨਿਕਲ ਸਕੇ। ਉਹ ਇੱਕ ਵੱਖਰਾ ਵਿਸ਼ਾ, ਜਿਹੜੇ ਉੱਥੇ ਦੀ ਰਾਖੀ ਲਈ ਸ਼ਹੀਦ ਹੋਏ ਹੈ ਉਹ
अकाल तख्त साहब का हुक्मनामा हुक्म मन के, पर गल सिर्फ इन्नी है उन्हां दी यादगार असी पहला खुद ढाई है, असी हरिमंदर साहब वो सारिया यादा बर्बाद करके फिर असी बन रहे हैं। और अफसोस की गल है कुछ वो लोग हैं जिहड़े कि श्री अकाल तख्त साहब उहदे हुक्मनामे उसकी संस्था नूं नहीं मनते, वह भी अज अगे हैं कि असी उहदी यादगार धक्के ना बनानी है। गल मसला गंभीर है। तुसी info@jaspunjabi.com lamba@jaspunjabi.com ते उत्ते जरूर सानू ईमेल करो। और अगले बुधवार को एक प्रोग्राम होर लैके हाजिर होवांगे। तद तक इजाजत दो, बहुत बहुत शुक्रिया, धन्यवाद।